ਸ਼੍ਰੀ ਅਕਾਲ। ਮੈਂ ਅਮਰਿਤ ਗਿੱਲ, ਪ੍ਰੈਜ਼ੀਡੈਂਟ ਬਠਿੰਡਾ ਡਿਸਟ੍ਰਿਕਟ ਸੈਲੂਨ ਐਸੋਸੀਏਸ਼ਨ। ਅੱਜ ਅਸੀਂ ਸਾਰੇ ਸੈਲੂਨ ਮੈਂਬਰਸ ਅਮੌਰ ਬਿਊਟੀ ਟੂ ਇਨਫਿਨਿਟੀ ਇੱਥੇ ਵਿਜ਼ਿਟ ਕਰਨ ਆਏ ਆ। ਇਟਸ ਐਡਵਾਂਸ ਹੇਅਰ ਸਕਿਨ ਬੋਡੀ ਐਂਡ ਸਕਿਨ ਕਲੀਨਿਕ। ਸੋ ਆ ਕੇ ਇੱਥੇ ਬਹੁਤ ਹੀ ਅੱਛਾ ਲੱਗਿਆ। ਦੇ ਆਰ ਗਿਵਿੰਗ ਟ੍ਰੀਟਮੈਂਟਸ ਦੇ ਰਹੇ ਨੇ, ਹੇਅਰ ਟ੍ਰੀਟਮੈਂਟਸ ਹੈਗੇ ਆ ਇਹਨਾਂ ਕੋਲੇ, ਦੇ ਸਕਿਨ ਟ੍ਰੀਟਮੈਂਟਸ ਨੇ, ਬੋਡੀ ਲਾਈਟਨਿੰਗ, ਸਕਿਨ ਬ੍ਰਾਈਟਨਿੰਗ, ਐਂਟੀ ਏਜਿੰਗ। ਸੁਣਿਆ ਇਹਨਾਂ ਦੇ ਐਡਵਾਂਸ, ਦੇ ਹੈਵ ਐਕਸਪੀਰੀਅੰਸਡ ਐਂਡ ਐਕਸਪਰਟ ਡਾਕਟਰਸ and who are cosmetic surgeons and who deals with the skin, और it's a beautiful place। बहुत अच्छा बनया होया है और बहुत सारिया चीज़ां नवियां इत्थे आके पता चलियां। एंड हेयर ट्रांसप्लांट करते ने ये बहुत ही वधिया टेक्नीक के नाल। एंड विद आई एम रियली सैटिस्फाइड एंड मैं चाहूँगी भी तुसी जिन्ने भी सारे देख रहे हो अमौर छाबरा हॉस्पिटल ਦੇ ਉੱਪਰ ਇਹ ਬਣਿਆ ਹੋਇਆ। ਯੂ ਮਸਟ ਵਿਜ਼ਿਟ, ਦਿਸ ਇਜ਼ ਅ ਮਸਟ ਵਿਜ਼ਿਟ। ਐਂਡ ਇਨ ਕੇਸ ਯੂ ਵਾਂਟ ਟੂ ਸ਼ੇਪ ਅਪ ਯੋਰ ਬੋਡੀ, then also you can come here. Thank you. ਸਤਿ ਸ਼੍ਰੀ ਅਕਾਲ।